ਨਾਲ ਪ੍ਰਚਾਰ ਹੋ ਰਿਹਾ ਸੀਗਾ ਸਿੱਧੂ ਮੂਸੇ ਵਾਲੇ ਦੇ ਪਿਤਾ ਵੀ ਉੱਥੇ ਪਹੁੰਚੇ ਹੋਏ ਸੀਗੇ ਉਹਨਾਂ ਦੇ ਕਹਿਣਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਲੋਕ ਵੋਟ ਪਾਉਣਗੇ ਇੱਕ ਵਾਰੀ ਆਪਣੇ ਬੱਚਿਆਂ ਦੇ ਮੂੰਹ ਵੱਲ ਜ਼ਰੂਰ ਦੇਖ ਲਓ ਜਿਸ ਉਹਨਾਂ ਦੇ ਪ੍ਰਚਾਰ ਨੂੰ ਵੀ ਕਿਵੇਂ ਦੇਖ देखो हुण प्रचार सामने है जी, मैं उही दस रही भी नतीजे सामने आ। लोगों नू बहुत गल्लां नाल लोग विकास देख रहे आ, लोग काम काज वेख रहे आ, लोगों नू उम्मीद आ वी जे चंगी सरकार आऊ तां ही जिहड़े चंगा जीवन पद्धर होगा। सो साल होया सरकार ने वधिया काम किए ने, तो अगे भी हाले तो 5 सालां च इहो जे काम करांगे जी, लोगों की रूह खुश हो जाए। थोड़ी जवाब तो आ गया हुण, ठीक है सारा कुछ। लीड देखो हाले तो लीड बरकरार आ, मेरे ख्याल 60,000 की लीड टप चुकी है, जिहड़ी सानू भी नहीं पता सी भी 60,000 की लीड है जिहड़ी लोगों ने इन्ना ज़्यादा पसंद किया एक साल के कामों। सो बहुत अच्छी गल है, जलंधर के लोगों का बहुत बहुत धन्यवाद है जी, तो दिन रात उत्थे जिहड़ी पार्टी है उन्हां दी उम्मीदां ते खरी उतरूगी। जिस तरीके नाल प्रचार हो रहा सीगा सिद्धू मूसे वाले दे पिता उत्थे पहुंचे होए सीगे, जिस तरीके नाल विरोधी धिर प्रचार फिर ऐलान तो हो गया ना जी। हुण ऐलान तो यह आ भी सच्ची दसां तो यह पता नहीं सी भी एड्डी वड्डी जिहड़ी लीड है वह आम आदमी पार्टी कोल आ रही है। सो सीएम साहब के कामों नूं पंजाब दे लोगों ने पसंद किया, आम आदमी पार्टी आम लोगों की सरकार है, तो बिल्कुल तुहाडी गल ठीक आ भी एक जलंधर वर्गी सीट उत्ते एड्डी वड्डी लीड लैके जाना। सो साडे हौसले बहुत बुलंद होए ने, सीएम साहब ने तो पहले ही कहा भी सानू हल्लाशेरी दिओ दुगने होके काम करांगे। सो जलंधर विच जिहड़े काम ने वह हुण होर हौसले नाल वधिया तरीके नाल कीते जाणगे। जलंधर के लोगों का बहुत धन्यवाद, साढ़े वलंटीयर साड़ी लोकल लीडरशिप जिन्होंने दिन रात मेहनत की है, यह साढ़े वलंटीयर बहुत स्ट्रोंोंग ने जी। जिस तरीके प्रचार हो रहा है सिद्धू मूसे वाले के पिता भी उत्थे पहुंचे हुए थे, उन्होंने कहना सीगा कि जिस तरीके दे नाल लोग वोट पाउणगे एक बार अपने बच्चों के मूँह वाल जरूर देख लो जिस उन्होंने प्रचार में भी कैसे देख। देखो हुण प्रचार सामने है जी, मैं उही दस रही भी नतीजे सामने आ, लोगों नू बहुत गल्लां नाल लोग विकास देख रहे आ, लोग काम काज वेख रहे आ, लोगों नू उम्मीद आ वी जे चंगी सरकार आऊ तां ही जिहड़े चंगा जीवन पद्धर होगा। सो साल होया सरकार ने वधिया काम किए ने, तो अगे भी हाले तो 5 सालां च इहो जे काम करांगे जी, लोगों की रूह खुश हो जाणी। मैम 2024 के लोकसभा चुनाव भी हैं अगले साल, क्या मनोबल बढ़ा है इस जीत से? बहुत मनोबल वधिया जी, लोगों ने जो सानू हौसला दिता हल्लाशेरी दिती है, तो दुगने होके तिगने होके असीं काम करांगे, तो लोगों दी जिहड़ी उम्मीदां ने ਉਹ ਤੇ ਖਰੇ ਉਤਰਾਂਗੇ। ਜੇ ਲੋਕ ਸਭਾ ਚ ਦੇਖੀਏ ਭਗਵੰਤ ਮਾਨ ਹੋਰਾਂ ਤੋਂ ਬਾਅਦ ਜੇ ਹੁਣ ਦੇਖੀਏ ਤਾਂ ਕੈਂਡੀਡੇਟ ਤੁਹਾਡਾ ਬੈਠਦਾ ਹੋਊਗਾ 2024 ਚ, ਲੱਗਦਾ ਵੀ ਇਸ ਚੀਜ਼ ਦਾ ਇੰਪੈਕਟ ਜਾਊਗਾ ਕਿ ਹਾਲਾਂਕਿ ਮਹੀਨੇ ਭਾਵੇਂ ਥੋੜੇ ਹੈਗੇ ਨੇਗੇ ਪਰ ਤਿਆਰੀ ਕਹਿ ਸਕਦੇ ਹੁਣੀ ਤੋਂ ਸਾਰੀ ਪਾਰਟੀ ਦੇ ਸ਼ੁਰੂ ਕੀਤਾ। ਬਿਲਕੁਲ ਜੀ, ਕਿਉਂ ਨਹੀਂ ਜਾਊਗਾ, ਲੋਕਾਂ ਨੇ ਜੇ ਸਾਨੂੰ ਇੱਕ ਟਫ ਸੀਟ ਸੀ ਜਲੰਧਰ, ਜੇ ਉੱਥੇ ਏਡੇ ਵੱਡੇ ਬਹੁਤ ਮੇਰੇ ਖਿਆਲ 60,000 ਦੀ ਲੀਡ ਚੱਲ ਰਹੀ ਹੈ, ਹਾਲੇ ਨਤੀਜੇ ਆਉਣੇ ਪੂਰੇ ਬਾਕੀ ਨੇ, ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਲੀਡ ਤੇ ਹੈ ਨਹੀਂ, ਕੋਈ ਇੱਕ ਪਾਸੇ ਹੀ ਕਰਤਾ ਲੋਕਾਂ ਨੇ। ਸੋ ਬਾਕੀ ਜਗ੍ਹਾ ਤੇ ਵੀ ਲੋਕ ਆ ਜਿਹੜੇ ਆਉਣ ਵਾਲੀਆਂ ਸਾਡੀਆਂ ਲੋਕ ਸਭਾ ਚੋਣਾਂ ਹੋਣਗੀਆਂ, ਸਾਰੇ ਐਮਪੀ ਜਿਤਾ ਕੇ ਭੇਜਣਗੇ। ਇੱਕ ਲਾਸ ਵਿਜੇ ਦੇਖੋ, ਓਵਰਆਲ ਜੇ ਦੇਖਿਆ ਜਾਵੇ ਜਿਸ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਰਹੇ ਸਾਰੀ ਇਸ ਵੇਲੇ ਪਾਰਟੀ ਦੀ ਸਕੈਟਰ ਇਲੈਕਸ਼ਨ ਵਿੱਚ ਹੋ ਜਾਂਦੀਆਂ ਰਹੀਆਂ ਨੇਗੀਆਂ, ਤੇ ਵਿਰੋਧੀ ਦੀ ਤਰ੍ਹਾਂ ਪਹਿਲਾਂ ਸਮਝ ਗਏ ਸੀ ਕਿ ਆਖਰ ਵੀ ਕੀ ਕੋਈ ਵੱਡੇ ਤੌਰ ਤੇ ਮਨਾਇਆ ਜਾ ਰਿਹਾ ਹੈ ਮੰਡੇ ਜਾ ਰਹੇ ਤਾਂ ਅਨਮੋਲ ਗਜਨ ਮਾਨ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਔਰ ਗੱਲਬਾਤ ਕਰ ਰਹੇ ਨੇ, ਤਾਂ ਖਾਸ ਕਰਕੇ ਸਥਿਤੀ ਆਮ ਆਦਮੀ ਪਾਰਟੀ ਦੀ ਜਿੱਤੋਈ ਹੈ ਔਰ ਹੋਂਦ ਬਰਕਰਾਰ ਹੋਈ ਹੈ ਲੋਕ ਨਹੀਂ ਨਹੀਂ ਅਸੀਂ ਤਾਂ ਜੀ ਆਮ ਲੋਕ ਆ, ਅਸੀਂ ਤਾਂ ਮਿਹਨਤ ਕਰਕੇ ਜਿੱਤਣ ਵਾਲੇ ਲੋਕ ਆ, ਤੇ ਅਸੀਂ ਕਿਹੜਾ ਅਕਾਲੀ ਦਲ ਕਾਂਗਰਸੀਆਂ ਵੀ ਮਾਰ ਕੁੱਟੇ ਜਾਂ ਕੁਛ, ਸਾਡੀ ਪਾਰਟੀ ਇਹ ਨਹੀਂ ਕਰਦੀ, ਲੋਕ ਨਾਲ ਨੇ ਜੀ, ਲੋਕਾਂ ਦੀ ਬਣਾਈ ਹੋਈ ਪਾਰਟੀ ਹੈ, ਲੋਕਾਂ ਨੇ ਚੇਂਜ ਲਿਆਉਣਾ, ਹੁਣ ਕਿੰਨੀ ਦੇਰ ਇਹ ਪਾਰਟੀਆਂ ਨੂੰ ਦੇਖੀ ਜਾਣਗੇ। ਅਤੇ ਮੈਂ ਸਾਡੇ ਵਲੰਟੀਅਰਸ ਨੂੰ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਜਲੰਧਰ ਦੀ ਲੀਡਰਸ਼ਿਪ ਨੂੰ ਅਤੇ ਪੂਰੀ ਸਮੁੱਚੀ ਆਮ ਆਦਮੀ ਪਾਰਟੀ ਨੂੰ ਵਧਾਈ ਦਿੰਦੀ ਹਾਂ, ਅਤੇ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੰਨਾ ਵੱਡਾ ਬਹੁਮਤ ਦਿੱਤਾ, ਅਤੇ ਪੂਰੇ ਪੰਜਾਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਇੰਨਾ ਕੁ ਕੰਮ ਕਰਾਂਗੇ ਕਿ ਅਗਲੀ ਵਾਰ ਜਾਵਾਂਗੇ ਤਾਂ ਕਹਿੰਦੇ ਨੇ ਵੀ ਦੱਸਣ ਦੀ ਲੋੜ ਨਹੀਂ ਹੋਣੀ, ਕੰਮ ਜਿਹੜੇ ਗਰਾਊਂਡ ਉੱਤੇ ਬੋਲਣਗੇ ਅਤੇ ਵਧੀਆ ਕੰਮ ਕਰਕੇ ਜਿਹੜਾ ਪੰਜਾਬ ਨੂੰ ਅੱਗੇ ਵਿਕਾਸ ਦੇ ਰਾਹਾਂ ਉੱਤੇ ਪਾਵਾਂਗੇ, ਉਹਦੇ ਲਈ ਅਸੀਂ ਵਚਨਬੱਧ ਹਾਂ। ਮੈਮ ਕਾਨੂੰਨ ਵਿਵਸਥਾ ਕੋ ਲੇਕਰ ਵੀ ਵਿਪਕਸ਼ ਨੇ ਘੇਰਨੇ ਕੀ ਕੋਸ਼ਿਸ਼ ਕੀਤੀ ਕਿ ਲਾਅ ਐਂਡ ਆਰਡਰ ਠੀਕ ਨਹੀਂ ਹੈ ਪੰਜਾਬ ਮੇਂ, ਕਿਆ ਕੁਛ ਕਹਿਣਾ ਚਾਹੀਦਾ? ਦੇਖੋ ਜੀ, ਲਾਅ ਐਂਡ ਆਰਡਰ ਤਾਂ ਜਿੰਨੇ ਵਧੀਆ ਤਰੀਕੇ ਨਾਲ ਸੀਐਮ ਸਾਹਿਬ ਨੇ ਨਜਿੱਠਿਆ ਅਤੇ ਇਤਿਹਾਸ ਬੋਲਦਾ ਵੀ ਅੱਜ ਤੱਕ ਇਸ ਤਰੀਕੇ ਕਿਸੇ ਨੇ ਕਾਰਵਾਈ ਨਹੀਂ ਕੀਤੀ, ਬੜੀ ਸ਼ਾਂਤੀਪੂਰਨ ਤਰੀਕੇ ਨਾਲ, ਉਹ ਵੀ ਗਰਾਊਂਡ ਉੱਤੇ। ਦੇਖੋ ਇੱਕ ਜਿਹੜੀਆਂ ਗੱਲਾਂ ਕਈ ਵਾਰੀ ਸੋਸ਼ਲ ਮੀਡੀਆ ਤੇ ਹੋ ਰਹੀਆਂ ਹੁੰਦੀਆਂ ਹੋਰ ਹੁੰਦੀਆਂ, ਜਿਹੜੀਆਂ ਗਰਾਊਂਡ ਦੀ ਰਿਐਲਿਟੀ ਹੁੰਦੀ ਹੈ ਉਹ ਹਮੇਸ਼ਾ ਹੋਰ ਹੁੰਦੀ ਹੈ। ਸੋ ਲੋਕਾਂ ਨੇ ਚਾਹੇ ਉਹ ਕਾਨੂੰਨ ਵਿਵਸਥਾ ਚਾਹੇ ਵਿਕਾਸ ਦੀ ਵਿਵਸਥਾ, ਉਹ ਸਾਰਾ ਕੁਝ ਲੋਕਾਂ ਨੇ ਉਹਨੂੰ ਸਮਰਥਨ ਦਿੱਤਾ, ਸੀਐਮ ਸਾਹਿਬ ਨੂੰ ਮੋਢੇ ਨਾਲ ਮੋਢਾ ਜੋੜਿਆ ਹੁਣ, ਅਤੇ ਅਸੀਂ ਦੁੱਗਣੇ ਹੋ ਕੇ ਤੁਹਾਨੂੰ ਦੱਸਿਆ ਵੀ ਹੁਣ ਕੰਮ ਵਿਕਾਸ ਕਰਵਾਵਾਂਗੇ, ਬਹੁਤ ਵਧੀਆ ਕੰਮ ਕਰਾਂਗੇ। ਅਤੇ ਮੀਡੀਆ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਮਰਥਨ ਦਿੱਤਾ, ਮੀਡੀਆ ਦਾ ਬਹੁਤ ਹੀ ਵੱਡਾ ਯੋਗਦਾਨ ਹੁੰਦਾ ਸਹੀ ਤਰੀਕੇ ਨਾਲ ਸਹੀ ਚੀਜ਼ ਨੂੰ ਦਿਖਾਉਣ ਦਾ। ਮੈਮ ਨਗਰ ਯੂਪੀ ਕੇ ਨਗਰ ਨਿਗਮ ਚੁਣਾਓ ਮੇਂ ਵੀ ਆਮ ਆਦਮੀ ਪਾਰਟੀ ਨੇ ਕਾਫੀ ਸੀਟੇ ਜੋ ਕਿ ਜਿੱਤੀ ਹੈ ਉਸ ਪਰ ਕਿਆ ਕਹਿਣਾ? ਉਹ ਬਹੁਤ ਬਹੁਤ ਵੱਡੀ ਗੱਲ ਹੈ, ਯੂਪੀ 'ਚ ਜਿੱਤ ਗਏ ਅਸੀਂ, ਤੇ ਇਹ ਤਾਂ ਪੰਜਾਬ 'ਤੇ ਹੈ ਹੀ, ਆਮ ਆਦਮੀ ਪਾਰਟੀ ਬਣਾਈ ਇਹਨਾਂ ਲੋਕਾਂ ਨੇ, ਅਸੀਂ ਤਾਂ ਯੂਪੀ ਦੇ ਵਿੱਚ ਉਹ ਵੀ ਮੈਂ ਆਮ ਆਦਮੀ ਪਾਰਟੀ ਨੂੰ ਨੈਸ਼ਨਲ ਪਾਰਟੀ ਵੀ ਬਣ ਗਈ ਹੈ ਸਾਡੀ ਪਿੱਛੇ, ਅਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਉਹਨਾਂ ਦੀਆਂ ਚੰਗੀ ਸੋਚ ਅਤੇ ਚੰਗੀਆਂ ਨੀਤੀਆਂ ਨੂੰ ਪੂਰਾ ਦੇਸ਼ ਪਸੰਦ ਕਰ ਰਿਹਾ, ਅਤੇ ਉਹ ਦਿਨ ਦੂਰ ਨਹੀਂ
ਤੁਸੀਂ ਦੇਖਿਓ ਵੀ ਉਹ ਦਿਨ ਵੀ ਆਊਗਾ ਜਿੱਦਣ ਅਰਵਿੰਦ ਕੇਜਰੀਵਾਲ ਇਸ ਦੇਸ਼ ਦੇ ਪ੍ਰਧਾਨ ਮੰਤਰੀ ਹੋਣਗੇ। ਯੂਪੀ ਕੇ ਸਾਥ ਸਾਥ ਕਰਨਾਟਕ ਕੇ ਵੀ ਨਤੀਜੇ ਆ ਰਹੇ ਹੈ ਮੈਮ, ਵਹਾਂ ਪਰ ਵੀ ਪੂਰੇ ਸੀਟੋਂ ਪਰ ਚੁਣਾਵ ਲੜਾ ਥਾ ਆਪ ਲੋਗੋ ਨੇ, ਕਿਆ ਲਗਤਾ ਹੈ ਕਿ ਵਹਾਂ ਪਰ ਮਿਹਨਤ ਕਰਨੇ ਕੀ ਜ਼ਰੂਰਤ ਹੈ? ਬਿਲਕੁਲ ਮਿਹਨਤ ਕਰਾਂਗੇ, ਜਿੱਥੇ ਕਿਤੇ ਕਮੀ ਉੱਥੇ ਮਿਹਨਤ ਕਰਾਂਗੇ। थैंक यू जी, थैंक यू। पहले दिन तो हर तरह का नशा बंद, नशा छुड़ाउन च माहिर डॉक्टर गुप्ता 9651 77000 बिना तोड़ तकलीफ तो बिना दाखिल होए, बिना काम छड़े हर तरह का नशा छड़ो, शराब, हेरोइन, स्मैक, अफीम, गांजा, चिट्टा, पुक्की, टीके, गोलियां, जीभ थले रखने वाली गोली तो छुटकारा पाओ। साड़ी दवाई 100% आयुर्वैदिक है, इसका कोई साइड इफेक्ट नहीं। देश विदेश च दवाई भेजण दा खास प्रबंध है। पता आनंद दवाखाना, सामने बस स्टैंड पटियाला। डॉक्टर गुप्ता 9651 77000।